ਇਹ ਆ ਜੀ ਸਰਿੰਗ ਭਸਮ। ਸਰਦੀਆਂ ਦੇ ਵਿੱਚ ਕਿਸੇ ਨੂੰ ਠੰਡ ਲੱਗ ਜੇ, ਛਾਤੀ ਜਾਮ ਹੋ ਜੇ, ਸਾਹ ਦੀ ਪ੍ਰੋਬਲਮ ਹੋ ਜੇ, ਛਾਤੀ ਜਾਮ ਹੋਈ ਹੋਵੇ, ਇੱਕ ਚਮਚਾ ਹਨੀ ਦਾ ਭਰ ਕੇ ਸ਼ਹਿਦ ਦਾ ਲੈ ਲਓ, ਮੱਕੀ ਦੇ ਇੱਕ ਦਾਣੇ ਜਿੰਨੀ ਪਾ ਲਓ। ਜੇ ਕੋਈ ਸਿਆਣਾ ਬੰਦਾ ਤਾਂ 2 ਦਾਣਿਆਂ ਜਿੰਨੀ। ਜਵਾਕਾਂ ਲਈ ਉਹਦੀ ਉਮਰ ਦੇ ਹਿਸਾਬ ਨਾਲ, ਭਾਰ ਦੇ ਹਿਸਾਬ ਨਾਲ ਪਾ ਲਓ। ਜਿਹੜਾ ਤਾਂ ਹੈਗਾ 10 ਕੁ ਸਾਲ ਦਾ ਉਹਨੂੰ ਮੱਕੀ ਦੇ 1 ਦਾਣੇ ਜਿੰਨੀ, ਜਿਹੜਾ 5 ਕੁ ਸਾਲ ਦਾ ਉਹਨੂੰ ਮੱਕੀ ਦੇ ਅੱਧੇ ਦਾਣੇ ਜਿੰਨੀ ਪਾ ਕੇ ਦੇ ਦਿਓ। ਦੁੱਧ ਦੇ ਨਾਲ ਦੇਣੀ ਹੈ ਜੀ। ਵਿੱਚ ਚੰਗੀ ਤਰ੍ਹਾਂ ਸ਼ਹਿਦ ਰਲਾਉਣਾ। ਛਾਤੀ ਜਾਮ ਜਾਂ ਕੋਈ ਬੁਖਾਰ ਚੜ੍ਹਦਾ ਜਾਂ ਜਵਾਕ ਬਾਹਲਾ ਰਿਹਾੜ ਕਰਦਾ, ਰੋਈ ਜਾਂਦਾ, ਜਾਂ ਸਿਆਣੇ ਬੰਦੇ ਦੀ ਛਾਤੀ ਜਾਮ ਆ, ਬੁਖਾਰ ਚੜ੍ਹਦਾ, ਦਿੱਕਤ ਆ ਰਹੀ ਆ, ਨਮੂਨੀਆ ਵਰਗੇ ਹਾਲਾਤ ਹੋ ਗਏ, ਠੰਡ ਲੱਗੀ ਆ, ਤਾਂ ਇਹਨੂੰ ਦਿਨ 'ਚ 3 ਵਾਰ ਵਰਤੋ। ਮੱਕੀ ਦੇ ਦਾਣੇ ਜਿੰਨੀ ਲਓ, ਦਿਨ 'ਚ 3 ਵਾਰ ਵਰਤੋ। ਸਿਆਣਾ ਬੰਦਾ 2 ਦਾਣਿਆਂ ਜਿੰਨੀ ਸ਼ਹਿਦ ਦੇ ਵਿੱਚ, ਹਨੀ ਦੇ ਵਿੱਚ ਰਲਾ ਕੇ। ਇਹ ਬਹੁਤ ਗੁਣਕਾਰੀ ਚੀਜ਼ ਆ ਜੀ। ਹਰੇਕ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਆ, ਉਪਲਬਧ ਆ। ਇਹਦੇ ਨਾਲ ਨੀਂਦ ਬਹੁਤ ਸੋਹਣੀ ਆਉਂਦੀ ਆ, ਚੰਗੀ ਚੀਜ਼ ਆ। ਜੇ ਮੈਨੂੰ ਸਰਦੀ ਲੱਗਦੀ ਆ, ਮੈਂ ਆਪਦੇ ਲਈ ਵੀ ਇਹੀ ਵਰਤਦਾ ਜੀ। ਸੋ ਵੱਧ ਤੋਂ ਵੱਧ ਇਹ ਸ਼ੇਅਰ ਕਰ ਦਿਓ, ਕਿਉਂਕਿ ਇਹ ਲੋਕ ਭਲੇ ਲਈ ਆ ਜੀ। ਹੋਰ ਕਿਸੇ ਨੂੰ ਕੋਈ ਦਿੱਕਤ ਆ, ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ ਜੀ।